ਬਾਬਾ ਜੀ ਵਾਲੇਕੁਮ ਅਸਲਾਮ। ਕੀ ਨਾਮ ਹੈ ਬਾਬਾ ਜੀ ਤੁਹਾਡਾ? ਮੈਨੂੰ ਵੀ ਮਨਜ਼ੂਰ ਹੈ। ਅੱਛਾ ਬਾਬਾ ਜੀ ਕੀ ਵੇਚਦੇ ਪਏ ਹੋ ਤੁਸੀਂ? ਲੱਛਾ ਦੇ ਦਿੱਤਾ। ਅੱਛਾ ਜੀ, ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਵਾਲਾ? ਤਕਰੀਬਨ 20 ਸਾਲ ਤੋਂ ਕਰ ਚਲੋ ਬਾਬਾ ਜੀ ਆਪਣੀ ਚਿੜੀ ਬਣਾ ਕੇ ਦਿਖਾਓ ਪਹਿਲੇ ਇੱਕ। ਅੱਛਾ। लो जी बाबा जी ने चिड़ी बनाई है। बाबा जी एक टोकरी बना दो। लो जी बाबा जी टोकरी बना रही है। ਤੇ ਅੱਜ ਕੱਲ੍ਹ ਦੀ ਨਸਲ ਇਹਨੂੰ ਅਸੀਂ ਪੰਜਾਬੀ 'ਚ ਇਹਨੂੰ ਲੱਛਾ ਕਹਿੰਦੇ ਨੇ ਤੇ ਅੱਜ ਕੱਲ੍ਹ ਦੀ ਨਸਲ ਇਹਨੂੰ ਕਾਟਨ ਕੈਂਡੀ ਕਹਿੰਦੇ ਨੇ। ਠੀਕ ਹੈ, ਆ ਬਾਬਾ ਜੀ ਨੇ ਚਿੜੀ ਬਣਾਈ ਹੈ ਦੇਖੋ। ਠੀਕ ਹੈ, ਹੁਣ ਬਾਬਾ ਜੀ ਦੇਖੋ ਕੀ ਬਣਾ ਕੇ ਦਿਖਾਉਂਦੇ ਸਾਨੂੰ। वे लच्छा आप ही तैयार करते हो घर? नहीं है मशीन का काम। लो जी बाबा जी ने टोकरी बनाई है तेरे छोटे छोटे बोल अंडे बनाए हुए ने। बाबा जी हम कबूतर बनाओगे? कबूतर बनाओ बाबा जी हम। अब बाबा जी ने एक टोकरी बना के सानू दिखाई है तो एक चिड़ी बनाई है। ठीक है, ਹੁਣ ਬਾਬਾ ਜੀ ਸਾਨੂੰ ਕਬੂਤਰ ਬਣਾ ਕੇ ਦਿਖਾਣਗੇ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਲੋ ਜੀ ਬਾਬਾ ਜੀ ਨੇ ਮਾਸ਼ਾਅੱਲਾ ਕਬੂਤਰ ਸਾਨੂੰ ਬਣਾ ਕੇ ਦਿਖਾਤਾ ਹੈ। ਠੀਕ ਹੈ ਬਾਬਾ ਜੀ।